ਇਹਨੂੰ ਚੰਗੀ ਤਰ੍ਹਾਂ ਰੱਸਿਆਂ ਨਾਲ ਬੰਨ੍ਹ ਕੇ ਪੈਕਿੰਗ ਕੀਤੀ ਜਾਂਦੀ ਹੈ। ਇੱਥੇ ਸਕਰੈਚ ਨਾ ਪੈਣ ਸਪੰਜ ਲਾ ਦਿੱਤੀ ਜਾਂਦੀ ਹੈ। हैंडल ਨੂੰ ਬੰਨਾਂਗੇ एंगल ਨਾਲ, ਇਹ ਡੱਬਾ ਉੱਤੇ पैकिंग हो जाना सारा। ਇਹਨੂੰ ਚੰਗੀ ਤਰ੍ਹਾਂ पैक ਕੀਤਾ ਜਾਂਦਾ भी राह 'ਚ ਜਾਂਦਾ कोई ਸਕਰੈਚ वगैरह ना पवे। ਇਹ वाला साइकिल दिल्ली जा रहा अपना ट्रांसपोर्ट बाय, ਇਹਨਾਂ ਦੀ पेमेंट आ गई है। ਹੁਣ ਆਪਾਂ ਇਹਨਾਂ ਨੂੰ ट्रांसपोर्ट ਰਾਹੀਂ भेज रहे हैं। ਇੱਦਾਂ ਹੁੰਦੀ ਹੈ पैकिंग। कई ਵੀਰਾਂ ने ਪੁੱਛਿਆ ਸੀ पैकिंग ਦੀ ਵੀਡੀਓ ਪਾਓ, पैकिंग ਦੀ ਵੀਡੀਓ ਪਾਓ YouTube ਤੇ। ਇੱਦਾਂ ਹੁੰਦੀ ਹੈ पैकिंग, ਕੋਈ प्रॉब्लम नहीं आती पैकिंग 'ਚ ਆਉਂਦੇ ਹੋਏ। ਰਸਤੇ ਦੇ ਵਿੱਚ ਕੋਈ ਸਕਰੈਚ, ਇੱਕ ਸਿੰਗਲ ਸਕਰੈਚ ਵੀ ਨਹੀਂ ਪੈਂਦਾ। ਜਿਵੇਂ ਸਾਈਕਲ ਇੱਥੋਂ ਜਾਊਗਾ ਤੁਹਾਡੇ ਕੋਲ, ਉਵੇਂ ਤੁਹਾਡੇ ਕੋਲ ਪਹੁੰਚ ਕੇ ਮਿਲੇਗਾ। ਕੋਈ ਇਹਦੇ ਵਿੱਚ ਐ ਨਹੀਂ ਸਕਰੈਚ ਪੈਣਗੇ ਜਾਂ ਕੋਈ ਟੁੱਟ ਫੁੱਟੂਗਾ, ਬਿਲਕੁਲ ਸਹੀ ਮਿਲੇਗਾ।